ਸਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਆਨੰਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਮਤ ਸੁਚ ਸੰਜਮ, ਹਰ ਨਾਮੇ ਹੀ ਤ੍ਰਿਪਤਾਵੈ। ਹਰ ਨਾਮ ਤਾਣ ਹਰ ਨਾਮ ਦੀ ਬਾਣ, ਹਰ ਨਾਮੋ ਰੱਖ ਕਰਾਵੈ। ਜੋ ਚਿਤ ਲਾਏ ਪੂਜੇ ਗੁਰਮੂਰਤ, ਸੋ ਮਨ ਇੱਛੇ ਫਲ ਪਾਵੈ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦੇਵਾਵੈ। ਫੇਰ ਉਹ ਵੇਲਾ ਉਸ ਹੱਥ ਨਾ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਨਰਕ ਘੋਰ ਮੋਹਿ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਖੜਿਆ ਪੋਲਾ ਬੋਲਣਾ ਜੀ, ਖੜਿਆ ਨਰਕ ਘੋਰ ਮੋਹਿ ਕਾਲੈ ਖੜਿਆ। ਜਿਹੜਾ ਸਤਿਗੁਰਾਂ ਦੀ ਨਿੰਦਾ ਕਰਦਾ, ਭਿਆਨਕ ਨਰਕਾਂ ਵਿੱਚ ਕਾਲਾ ਮੂੰਹ ਕਰਕੇ ਖੜਿਆ ਜਾਂਦਾ, ਲਿਜਾਇਆ ਜਾਂਦਾ। ਨਰਕ ਘੋਰ ਮੋਹਿ ਕਾਲੈ ਖੜਿਆ। ਖੜਿਆ ਮਾਝੇ ਦੀ ਬੋਲੀ ਆ, ਫੜ ਲਿਆ, ਪਕੜ ਲਿਆ, ਆ ਇੱਥੋਂ ਖੜ ਲੈ। ਉਹ ਜਾਈਏ ਨਾ ਪੁਸਤਕਾਂ ਲੈਣ ਚਿੱਤਰ ਸਿੰਘ ਜੀ ਨੂੰ, ਉਹ ਕਹਿੰਦੇ ਆਹ ਫਲਾਨੀ ਕਿਤਾਬ ਖੜ ਲੈ। ਖੜਿਆ ਤੋਂ ਭਾਵ ਪਕੜਨਾ ਹੁੰਦਾ, ਫੜ ਲੈਣਾ, ਲੈ ਜਾਣਾ। ਹਾਂਜੀ ਹਾਂ, ਚਲੋ ਜੀ। ਨਰਕ ਘੋਰ ਮੋਹਿ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਫਿਰ ਸਤਿਗੁਰ ਕੀ ਸਰਣੀ ਪਵੈ, ਤਾਂ ਉਬਰੈ। ਜਾ ਹਰ ਹਰ ਨਾਮ ਧਿਆਵੈ, ਹਰ ਬਾਤਾਂ ਆਖ ਸੁਣਾਏ ਨਾਨਕ। ਹਰ ਕਰਤੇ ਏਵੈ ਭਾਵੈ, ਮਹੱਲਾ ਚੌਥਾ। ਪੂਰੇ ਗੁਰ ਕਾ ਹੁਕਮ ਨਾ ਮੰਨੈ, ਉਹ ਮਨਮੁਖ ਅਗਿਆਨ ਮੁੱਠਾ ਬਿਖ ਮਾਇਆ। ਉਸ ਅੰਦਰ ਕੂੜ ਕੂੜੋ ਕਰ ਬੁੱਝੈ, ਅਣਹੁੰਦੇ ਝਗੜੇ ਦਈਏ ਉਸ ਦੈ ਗਲ ਪਾਇਆ। ਉਹ ਗੱਲ ਫਰੋਸੀ ਕਰੇ ਬਹੁਤੇਰੀ, ਉਸ ਦਾ ਬੋਲਿਆ ਕਿਸੈ ਨਾ ਪਾਇਆ। ਉਹ ਘਰ ਘਰ ਹੰਢੈ ਜਿਉ ਰੰਨ ਦੁਹਾਗਣ, ਉਸ ਨਾਲ ਮੋਹ ਜੋੜੇ ਉਸ ਭੀ ਲੱਛਣ ਲਾਇਆ। ਹਾਂਜੀ, ਬਹੁਤ ਸੁੰਦਰਤਾ ਨਾਲ ਪੰਗਤੀ ਦਾ ਪਾਠ ਭਾਈ ਸਾਹਿਬ ਜੀ ਨੇ ਕੀਤਾ ਹੈ। ਉਹ ਘਰ ਘਰ ਹੰਢੈ ਜਿਉ ਰੰਨ ਦੁਹਾਗਣ, ਉਸ ਨਾਲ ਮੋਹ ਜੋੜੇ ਉਸ ਭੀ ਲੱਛਣ ਲਾਇਆ। ਦੁਹਾਗਣ 'ਤੇ ਮੇਨ ਮੁੱਖ ਵਿਸ਼ਰਾਮ ਆਵੇਗਾ, ਔਰ ਇਸ ਤੋਂ ਪਹਿਲਾਂ ਹੰਡੈ 'ਤੇ ਜਮਕ ਆਵੇਗੀ, ਫਿਰ ਜੋੜੇ 'ਤੇ ਜਮਕ ਆਵੇਗੀ। ਫਿਰ ਸੁਣਨਾ, ਉਹ ਘਰ ਘਰ ਹੰਡੈ ਜਿਉਂ ਰੰਨ ਦੁਹਾਗਣ, ਉਸ ਨਾਲ ਮੋਹ ਜੋੜੇ ਉਸ ਭੀ ਲੱਛਣ ਲਾਇਆ। ਹਾਂਜੀ, ਗੁਰਮੁਖ ਹੋਏ, ਗੁਰਮੁਖ ਹੋਏ ਸੋ ਅਲਿਪਤੋ ਵਰਤੈ, ਉਸ ਦਾ ਪਾਸ ਛੱਡ ਗੁਰ ਪਾਸ ਬਹਿ ਜਾਇਆ। ਜੋ ਗੁਰ ਗੋਪੇ ਆਪਣਾ, ਸੋ ਭਲਾ ਨਾਹੀ ਪੰਚਹ। ਓਨ ਲਾਹ ਮੂਲ ਸਭ ਗਵਾਇਆ, ਪਹਿਲਾ ਆਗਮ ਨਿਗਮ ਨਾਨਕ ਆਖ ਸੁਣਾਏ। ਪੂਰੇ ਗੁਰ ਕਾ ਬਚਨ ਉੱਪਰ ਆਇਆ, ਗੁਰ ਸਿੱਖਾ ਵਡਿਆਈ ਭਾਵੈ ਗੁਰ ਪੂਰੇ ਕੀ। ਮਨ ਮੁੱਖਾ ਉਹ ਵੇਲਾ ਹੱਥ ਨਾ ਆਇਆ ਪੌੜੀ। ਸੱਚ ਸੱਚਾ ਸਭ ਦੂ ਵੱਡਾ ਹੈ, ਸੋ ਲਏ ਜਿਸ ਸਤਿਗੁਰ ਟਿੱਕੇ। ਸੋ ਸਤਿਗੁਰ ਜੇ ਸੱਚ ਧਿਆਏ ਦਾ, ਸੱਚ ਸੱਚਾ ਸਤਿਗੁਰ ਇੱਕੇ। ਸੋਈ ਸਤਿਗੁਰ ਪੁਰਖ ਹੈ, ਜਿਨ ਪੰਜੇ ਦੂਤ ਕੀਤੇ ਵਸ ਛਿੱਕੇ। ਜੇ ਬਿਨ ਸਤਿਗੁਰ ਸੇਵੇ ਆਪ ਗਣਾਏ ਦੇ, ਤਿਨ ਅੰਦਰ ਕੂੜ ਫਿੱਟ ਫਿੱਟ ਮੋਹ ਫਿੱਕੇ। ਓਏ ਬੋਲੇ ਕਿਸੈ ਨਾ ਭਾਵਨੀ, ਮੋਹ ਕਾਲੇ ਸਤਿਗੁਰ ਤੇ ਚੁੱਕੇ। ਸਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ, ਹਰ ਆਪ ਕਿਰਸਾਣੀ ਲਾਇਆ। ਗੁਰਮੁਖ ਬਖਸ਼ ਜਮਾਈ ਆਨਾ, ਮਨ ਮੁਖੀ ਮੂਲ ਗਵਾਇਆ। ਸਭ ਕੋ ਬੀਜੇ ਆਪਣੇ ਭਲੇ ਨੂੰ, ਹਰ ਭਾਵੈ ਸੋ ਖੇਤ ਜਮਾਇਆ। ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ, ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ। ਜਾਮ ਚੂਹਾ ਕਿਰਸ ਨਿਤ ਕੁਰਕਦਾ, ਹਰ ਕਰਤੈ ਮਾਰ ਕਢਾਇਆ। ਕਿਰਸਾਣੀ ਜੰਮੀ ਭਾਉ ਕਾਰ, ਹਰ ਬੋਹਲ ਬਖਸ਼ ਜਮਾਇਆ। ਤਿਨਕਾ ਕਾੜਾ ਅੰਦੇਸਾ ਸਭ ਲਾਹਿਓ ਨ, ਜਿਨੀ ਸਤਿਗੁਰ ਪੁਰਖ ਧਿਆਇਆ। ਜਨ ਨਾਨਕ ਨਾਮ ਅਰਾਧਿਆ, ਆਪ ਤਰਿਆ ਸਭ ਜਗਤ ਤਰਾਇਆ। ਮਹੱਲਾ ਚੌਥਾ।
सारा दिन लालच अटिया मनमुख होरे गल्ला राती उगै दबिया नवे सोत सब ढिला मन मुखा दै सिर जोरा अमर है मन मुखा दै सिर जोरा अमर है नित देव है भला जोरा दा आखिया पुरख कमावदे से अपवित अमेद खला काम व्यापे कसुध नर से जोरा पुछ चला सतगुर कै आखिया जो चला सो सात पुरख पल भला जोरा पुरख सब आप उपायन हर खेल सब खेला सब तेरी बणत बनावनी नानक पाल भला पौड़ी तू वे परवाह अथाह है अतुल क्यों तुलिया से बड भागी जे तुद ते आए दे जिन सतगुर मिलिया सतगुर की बाणी सत स्वरूप है गुरबाणी बणिया सतगुर की रीस होर काच पिच बोल दे से कूड़े आर कूड़े झड़ पड़िया सतगुर की बाणी सत स्वरूप है गौर बाणी बनी है गौर बाणी ए इकट्ठा नहीं बोलना जी है जी गौर बाणी बनी है संबंधित है गुरबाणी नहीं सतगुर की बाणी सत स्वरूप है गौर बाणी बनी है सतगुर की बाणी सत स्वरूप है गौर बाणी बनी है सतगुर की रीसा होर काच पिच बोल दे से कूड़े आर कूड़े झड़ पड़ी उन्ना अंदर होर मुख होर है बिख माया नो झख मरदे कड़ी है